देखो अज की साड़ी जी रैली है हर किसान के खेत तक नहीं पानी पहुंचता किया पंजाब दे विच कुदरत ते किसान पक्षी दा खेती मॉडल हैगा वह उसारिया जाए जिहड़े इलाके च जिहड़ियां फसलां हो सकदियां वह बचवाईयां जाण समुची खेती पैदावार की खरीद की जिहड़ी हैगी आ वह गरंटी होवे और पड़ावार पंजाब च खेती नूं जहर मुक्त जिहड़ा हैगा कीता जावे कि जिहड़ा भारत पाकिस्तान दे नाल जिहड़ा व्यापार आ उह सैनी वाला बॉर्डर राही ते जिहड़ा वाघा बॉर्डर उहदे राही व्यापार खुल्ले जाणा चाहीदा मोगा च कीर्ति किसान यूनियन ने की स्टेट लेवल कॉन्फ्रेंस 15,000 तो वध किसानां ने लिया भाग ते पंज मुद्दयां नूं लैके रखी गई है कॉन्फ्रेंस पाकिस्तान नाल व्यापार नूं खोलिया जावे ते पानी की समस्या नूं कीता जावे हल पाकिस्तान नाल अमृतसर ते फिरोजपुर दे रस्ते व्यापार नूं खोलिया जावे ते हुण कीर्ति किसान यूनियन ने यह बिगल बजा दिता है ते किसानां दा कहना है कि पाकिस्तान नाल साडा कल्चर बिल्कुल मिलदा जुलदा है पाकिस्तान दे नाल सरकार व्यापार तां कर रही है लेकिन सिर्फ गुजरात दे रस्ते तों असीं चाहुंदे हां कि जिद्दां पहलां हसैनी वाला ते बाघा बॉर्डर दे रस्ते व्यापार हुंदा सी उहनां नूं उसे तरहां फिर खोलिया जावे तां कि पाकिस्तान च जो लोक तंगी ते भुखमरी नाल मार रहे ने उहनां नूं कुछ राहत मिल सके ते किसानां ने कहा कि झोने दी खेती चों असीं निकलना चाहुंदे हां क्योंकि चौलां दी खुराक पंजाब दी नहीं उसे जगह ते सब्जियां दी खेती नूं वारिया जावे जिस नाल फूड प्रोसैसिंग दीआं कंपनियां वी लगणगीआं ते रुजगार वी मुहैया होवेगा ते उत्थे ही झोने दी खेती नाल पंजाब च पानी दा सत्तर बहुत थल्ले जा रिहा है ते बुद्धिजीवियां दा कहणा है कि आउण वाले समें च पंजाब चो पानी खत्म हो जाएगा तां जो उहनूं रोकिआ जा सके उत्थे ही किसानां ने मंग कीती है कि पंजाब नूं खेतीबाड़ी मॉडल बनाया जावे अते किसान तां ही प्रफुल्लित हो सकणगे ते किसानां ने कहा कि सरकार ने जो कर्जा मुक्ति दा ऐलान कीता सी उहनूं पूरी तरह नाल लागू कीता जावे ते उत्थे ही मोगा दी स्टेट कॉन्फ्रेंस दे विच 15,000 तों वध किसानां ने भाग लिया है हर किसान दे खेत तक नहरी पानी हर परिवार नूं वधिया पीण वाला पानी देखो अज की साड़ी जिहड़ी रैली है हर किसान दे खेत तक नहरी पानी पहुंचता किया हर जिहड़ा पंजाब दा परिवार है उहदे लई अपना उहनूं वधिया पीण वाला पानी उहनूं मिलना चाहीदा अज पानी दा बहुत वड्डा संकट है पानी नूं रिपेयरिंग ला के मुताबिक दोबारा इहदे ते सारी समीक्षा कीती जावे पंजाब नूं क्योंकि रिपेयरिंग सिद्धांत दे मुताबिक पंज दरिया साडे वल दी लंघे आ सानूं पहल च पहल दे आधार ते पानी मिलना चाहीदा ਪੰਜਾਬ ਨੂੰ ਪਹਿਲ ਦੇ ਆਧਾਰ ਤੇ ਪਾਣੀ ਮਿਲਣਾ ਚਾਹੀਦਾ ਸਾਨੂੰ ਵਧੀਆ ਪੀਣ ਵਾਲਾ ਪਾਣੀ ਲੋਕਾਂ ਨੂੰ ਮਿਲਣਾ ਚਾਹੀਦਾ ਗੱਲ ਕੀਤੀ ਜਾ ਰਹੀ ਹੈ ਜਿਸ ਤਰ੍ਹਾਂ ਸਮਾਜ ਵਿੱਚ ਆਇਆ ਗਿਆ ਇਹ ਸਮਾਜ ਸਾਡੇ ਨਾਲ ਬੰਦ ਅੰਤਰ ਪਾਕਿਸਤਾਨ ਦਾ ਬਾਰਡਰ ਹੀ ਹਾਂ ਅਸੀਂ ਕਹਿੰਦੇ ਆ ਦੇਖੋ ਪਾਕਿਸਤਾਨ ਹੁਣ ਵੀ ਵਪਾਰ ਹੋ ਰਿਹਾ ਪਰ ਉਹ ਗੁਜਰਾਤ ਥਰੂ ਹੋ ਰਿਹਾ ਅਸੀਂ ਕਹਿੰਦੇ ਗੁਜਰਾਤ ਥਰੂ ਦੀ ਜਾਂ ਇੱਥੇ ਪੰਜਾਬ ਥਰੂ ਹੋ ਗਏ ਜਿਹੜੀ ਸਾਡੇ ਕੋਲ ਵਾਧੂ ਚੀਜ਼ਾਂ ਅਸੀਂ ਉਧਰ ਵੇਚ ਲਈਏ ਜਿਹੜੀਆਂ ਉਹਨਾਂ ਕੋਲ ਵਾਧੂ ਚੀਜ਼ਾਂ ਉਹ ਸਾਡੇ ਲਈ ਵੇਚ ਲੈਣ ਇੱਕ ਇੱਥੋਂ ਵੀ ਵਧੀਆ ਰਸਤਾ ਖੁੱਲ ਸਕਦਾ ਆਪਣੇ ਮੁਸਲਮਾਨ ਦੇਸ਼ਾਂ ਵਾਸਤੇ ਤੇ ਜਿਹੜਾ ਇੰਗਲੈਂਡ ਯੂਰਪ ਇੱਥੋਂ ਵੀ ਵਧੀਆ ਰਸਤਾ ਖੁੱਲ ਸਕਦਾ ਸਾਡੀਆਂ ਫਸਲਾਂ ਜਾ ਕੇ ਵਧੀਆ ਵਿਕ ਸਕਦੀਆਂ ਉਹਨਾਂ ਨੂੰ ਵਧੀਆ ਭਾਅ ਮਿਲ ਸਕਦਾ ਇਸ ਵਾਸਤੇ ਦੀ ਮੰਗ ਕਰਦਾ सारे पंजाब चो सड़ के स्नेहा देना
हर खेत तक 12 महीने 30 दिन नहरी पानी मिले, हर घर तक पीने लई पानी मिले और पंजाब दे पानिया का मसला रिपेरियन सिद्धांत के मुताबिक हल हो। दूसरा के पंजाब दे जिहड़ा हरे इनकलाब का खेती मामला हरा कल्लू घरा साबित हो चुका, पंजाब कुदरत ते किसान पक्की दा खेती माडल हैगा ओह उसारिया जावे, जिहड़े इलाके च जिहड़ियां फसलां हो सकदियां ओह बचवाईयां जाण, समुची खेती पैदावार दी खरीद दी जिहड़ी हैगी आ ਉਹ ਗਰੰਟੀ ਹੋਵੇ ਔਰ ਪੜਾਵਾਰ ਪੰਜਾਬ 'ਚ ਖੇਤੀ ਨੂੰ ਜ਼ਹਿਰ ਮੁਕਤ ਜਿਹੜਾ ਹੈਗਾ ਕੀਤਾ ਜਾਵੇ ਔਰ ਇਹਦੇ ਨਾਲ ਹੀ ਜਿਹੜਾ ਭਾਰਤ ਪਾਕਿਸਤਾਨ ਦਾ ਹਸੈਨੀ ਵਾਲਾ ਤੇ ਵਾਹਗਾ ਬਾਰਡਰ ਆ ਉਹ ਖੋਲ੍ਹਿਆ ਜਾਵੇ। ਭਾਰਤ ਸਰਕਾਰ ਨੇ ਇਹ ਕਹਿ ਕੇ ਕਿ ਪਾਕਿਸਤਾਨ ਦਾ ਦੁਸ਼ਮਣ ਦੇਸ਼ ਹੈ ਵਪਾਰ ਇਧਰੋਂ ਬੰਦ ਕੀਤਾ, ਜਦਕਿ ਦੂਜੇ ਪਾਸੇ ਗੁਜਰਾਤ ਤੋਂ ਅਡਾਨੀ ਦੀ ਬੰਦਰਗਾਹ ਰਾਹੀਂ ਪਾਕਿਸਤਾਨ ਨਾਲ ਵਪਾਰ ਹੋ ਸਕਦਾ ਤੇ ਫਿਰ ਹਸੈਨੀ ਵਾਲਾ ਵਾਹਗਾ ਬਾਰਡਰ ਕਿਉਂ ਨਹੀਂ ਹੋ ਸਕਦਾ। ਪਾਕਿਸਤਾਨ ਦੇ ਵਿੱਚ ਇਹਨਾਂ ਦਿਨ ਸਬਜ਼ੀਆਂ ਨੂੰ ਅੱਗ ਲੱਗੀ ਹੋਈ ਆ, ਪੰਜਾਬ 'ਚ ਰੁਲ ਰਹੀਆਂ ਨੇ। ਜੇ ਵਪਾਰ ਖੁੱਲਦਾ ਤਾਂ ਪੰਜਾਬ ਦੀ ਕਿਸਾਨੀ ਨੂੰ, ਮਜ਼ਦੂਰਾਂ ਨੂੰ, ਇੱਥੋਂ ਦੇ ਟਰਾਂਸਪੋਰਟਰ ਨੂੰ, ਇੱਥੋਂ ਦੀ ਸਮੁੱਚੀ ਆਰਥਿਕਤਾ ਨੂੰ ਹੁਲਾਰਾ ਮਿਲ ਸਕਦਾ। ਇਕੱਲਾ ਪਾਕਿਸਤਾਨ ਨਹੀਂ, ਮਿਡਲ ਈਸਟ ਤੇ ਯੂਰਪ ਤੱਕ ਜਿਹੜਾ ਹੈਗਾ ਵਪਾਰ ਉਹ ਹੋ ਸਕਦਾ। ਇਹਨਾਂ ਮੰਗਾਂ ਦੇ ਪੰਜਾਬ ਦੇ ਵਿੱਚ ਅਸੀਂ ਲੜਾਈ ਨੂੰ ਜਿੱਤ ਤੱਕ ਪਹੁੰਚਾਉਣ ਦੇ ਲਈ ਅੱਜ ਇੱਥੇ ਵੱਡੀ ਲਹਿਰ ਦੇ ਦਾ ਆਗਾਜ਼ ਕਰਨ ਵਾਸਤੇ ਇਕੱਠੇ ਹੋਏ ਹਾਂ ਔਰ ਇਹਦੇ ਨਾਲ ਹੀ ਜਿਹੜਾ ਸੂਬਿਆਂ ਦੇ ਅਧਿਕਾਰਾਂ ਤੇ ਕੇਂਦਰ ਲਗਾਤਾਰ ਡਾਕੇ ਮਾਰ ਰਿਹਾ, ਖੇਤੀ ਸੂਬਿਆਂ ਦਾ ਅਧਿਕਾਰ ਆ ਕੇਂਦਰ ਕਦੇ ਖੇਤੀ ਕਾਨੂੰਨ ਬਣਾਉਂਦਾ, ਪਾਣੀ ਸੂਬਿਆਂ ਦਾ ਅਧਿਕਾਰ ਆ ਡੈਮ ਸੇਫਟੀ ਐਕਟ ਬਣਾ ਕੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਚੋਂ ਪੰਜਾਬ ਨੂੰ ਬਾਹਰ ਕਰ ਦਿੱਤਾ ਜਾਂਦਾ, ਲਗਾਤਾਰ ਪੰਜਾਬ ਦੇ ਪਾਣੀ ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਲਾਅ ਐਂਡ ਆਰਡਰ ਸਟੇਟ ਸਬਜੈਕਟ ਆ, NIA ਇੱਥੇ ਆਉਂਦੀ ਆ, NSA ਤੱਕ ਲੋਕਾਂ ਤੇ ਲਾਇਆ ਜਾਂਦਾ ਹੈਗਾ ਉਹ ਇਹ ਸਾਰੀਆਂ ਮੰਗਾਂ ਤੇ, ਔਰ ਇਹਦੇ ਸਮਾਧ ਕੇ ਜੇ ਕਾਰਪੋਰੇਟ ਘਰਾਣਿਆਂ ਦੇ ਕਰਜ਼ੇ ਮਾਫ ਹੁੰਦੇ, ਕਿਸਾਨਾਂ ਦੇ ਕਰਜ਼ੇ ਤੇ ਵੀ ਲੀਕ ਵੱਜੇ, ਇਸ ਇਹਦੇ ਵਾਸਤੇ ਲਹਿਰ ਦਾ ਜਿਸ ਇੱਥੋਂ ਆਗਾਜ਼ ਕਰਨ ਵਾਸਤੇ ਇੱਥੇ ਇਕੱਤਰ ਹੋਏ। ਦਰਿਆਈ ਪਾਣੀ ਜਿਹੜਾ ਉਹ ਹਰੇਕ ਜ਼ਮੀਨ ਦੇ ਜਿਹੜਾ ਖਿੱਤੇ ਤੱਕ ਜਿਹੜਾ ਉਹ ਖੇਤ ਤੱਕ ਪਹੁੰਚਦਾ ਕੀਤਾ ਜਾਵੇ। ਇਸ ਤੋਂ ਬਿਨਾਂ ਕਿਸਾਨੀ ਸਰ ਚੜਿਆ ਕਰਜ਼ਾ ਉਹਦੇ ਤੇ ਲਕੀਰ ਮਾਰੀ ਜਾਵੇ, ਨਾਲ ਲੱਗਵਾਂ ਜਿਹੜਾ ਖੇਤੀ ਮਾਡਲ ਹਰੇ ਇਨਕਲਾਬ ਦਾ ਖੇਤੀ ਮਾਡਲ ਕਣਕ ਝੋਨੇ ਦਾ ਉਹਨੂੰ ਬਦਲ ਕੇ ਉੱਥੇ ਜਿੱਥੇ ਸਥਾਨਕ ਲੋੜਾਂ ਮੁਤਾਬਕ ਜਿੱਥੇ ਜਿਹੜੀ ਜਿਹਦੀ ਫਸਲ ਦੀ ਲੋੜ ਆ ਉਹ ਫਸਲ ਭਜਵਾਈ ਜਾਵੇ। ਉਸ ਤੋਂ ਬਿਨਾਂ ਜਿਹੜਾ ਨਾਲ ਲੱਗਦਾ ਪਾਕਿਸਤਾਨ ਦੇ ਦੋ ਬਾਰਡਰ ਆ, ਹਸੈਨੀ ਵਾਲਾ ਤੇ ਵਾਹਗਾ ਬਾਰਡਰ, ਉਹਨਾਂ ਨੂੰ ਖੋਲ੍ਹਿਆ ਜਾਵੇ ਵਪਾਰ ਵਾਸਤੇ। ਇਸ ਤੋਂ ਬਿਨਾਂ ਆਬਾਦਕਾਰਾਂ ਨੂੰ ਜਿਹੜਾ ਮਾਲਕੀ ਹੱਕ ਆ, ਜਿਹਨਾਂ ਜ਼ਮੀਨਾਂ ਆਬਾਦ ਕੀਤੀਆਂ ਉਹਨੂੰ ਮਾਲਕੀ ਹੱਕ ਦਿੱਤਾ ਜਾਵੇ। ਨਾਲ ਲੱਗਵਾਂ ਜਿਹੜਾ ਲਗਾਤਾਰ ਜਿਹੜੇ ਕੇਂਦਰੀਕਰਨ ਜਿਹੜੇ ਕੇਂਦਰ ਲਗਾਤਾਰ ਜਿਹੜੇ ਉਹ
ਸਟੇਟਾਂ ਦੇ ਜਿਹੜੇ ਹੱਕਾਂ ਦੇ ਡਾਕਾ ਮਾਰ ਰਹੀ ਆ ਉਹ ਕੇਂਦਰ ਸਰਕਾਰ ਨੂੰ ਬੰਦ ਕਰੇ। ਇਹਨਾਂ ਮੰਗਾਂ ਨੂੰ ਲੈ ਕੇ ਅੱਜ ਮੋਗਾ ਦੀ ਅਨਾਜ ਮੰਡੀ ਦੇ ਵਿੱਚ ਜਿਹੜਾ ਵਿਸ਼ਾਲ ਇਕੱਠ ਕੀਤਾ ਗਿਆ ਇਹਨਾਂ ਮੰਗਾਂ ਦੇ ਵਾਸਤੇ। ਜੇਕਰ ਇਹਦੂ ਅੱਗੇ ਵੀ ਜੇ ਨਹੀਂ ਹੱਲ ਹੁੰਦਾ ਤਾਂ ਲਗਾਤਾਰ ਕਿਰਤੀ ਕਿਸਾਨ ਯੂਨੀਅਨ ਸੰਘਰਸ਼ ਦੇ ਮੈਦਾਨ 'ਚ। ਜੇਕਰ ਦੇਖੀਏ ਪਿਛਲੇ ਸਾਲ 30 ਜੂਨ ਨੂੰ ਅਸੀਂ ਚੰਡੀਗੜ੍ਹ ਦੇ ਵਿੱਚ ਪਾਣੀਆਂ ਦੇ ਸੰਬੰਧ ਦੇ ਵਿੱਚ ਵੱਡਾ ਜਿਹੜਾ ਉਹ ਮਾਰਚ ਕੀਤਾ ਸੀ, ਉਸ ਤੋਂ ਬਾਅਦ ਅਸੀਂ ਮੋਗੇ ਦੇ ਵਿੱਚ ਅੱਜ ਕਰ ਰਹੇ ਹਾਂ। ਇਹ ਸੰਘਰਸ਼ ਨੂੰ ਲਗਾਤਾਰ ਅੱਗੇ ਤੋਰਿਆ ਜਾਊਗਾ ਜਿੰਨਾ ਚਿਰ ਇਹ ਮੰਗਾਂ ਮਸਲੇ ਹੱਲ ਨਹੀਂ ਹੁੰਦੇ। ਕਿਰਤੀ ਕਿਸਾਨ ਯੂਨੀਅਨ ਮੇਨ ਪਾਣੀ ਦੀ ਮੰਗ ਨੂੰ ਲੈ ਕੇ ਅੱਜ ਪਾਣੀ ਜਿਹੜਾ ਉਹ ਤਰਸਣਯੋਗ ਆ ਪੰਜਾਬ ਦੇ ਵਿੱਚ। ਜਿਹੜਾ ਪਾਣੀ ਲੋਕ ਬੋਤਲਾਂ ਵਾਲਾ ਆਰ ਓ ਵਾਲਾ ਹਰੇਕ ਵਰਗ ਜਿਹੜਾ ਪਾਣੀ ਆ ਮੁੱਲ ਦਾ ਪੀ ਰਿਹਾ, ਇਸ ਕਰਕੇ ਪਾਣੀ ਦੀ ਵੱਡੀ ਲੜਾਈ ਲੈ ਕੇ ਕਿਰਤੀ ਕਿਸਾਨ ਯੂਨੀਅਨ ਅੱਜ ਇਹ ਰੈਲੀ ਕਰ ਰਹੀ। ਤੁਹਾਨੂੰ ਲੱਗਦਾ ਸਰਕਾਰ ਦੀ ਅੱਖਾਂ ਖੁੱਲ੍ਹਣ ਲੱਗੀ? ਦੇਖੋ ਜੀ, ਸਰਕਾਰਾਂ ਦਾ ਰਵੱਈਆ ਪਹਿਲੀਆਂ ਸਰਕਾਰਾਂ ਗਈਆਂ ਕਿ ਉਹਨਾਂ ਨੇ ਵੀ ਲਾਰੇ ਲੱਪਿਆ, ਜਿਵੇਂ ਕੈਪਟਨ ਸਰਕਾਰ ਨੇ ਵਾਅਦਾ ਕੀਤਾ ਸੀ ਸਾਰਾ ਕਰਜ਼ਾ ਮਾਫ਼ ਕੀਤਾ ਜਾਊ। ਜੇਕਰ ਹੁਣ ਵਾਲੀ ਸਰਕਾਰ ਦਾ ਵੀ ਦੇਖ ਲਈਏ, ਭਗਵੰਤ ਮਾਨ ਦਾ ਬਿਆਨ ਦੇਖ ਲਈਏ, ਉਹਨੇ ਪਿਛਲੇ ਦਿਨ ਜਿਹੜਾ ਪਿਛਲੇ ਕੁਝ ਮਹੀਨਿਆਂ ਤੋਂ ਬਿਆਨ ਦਿੱਤਾ ਸੀ ਵੀ ਪੰਜਾਬ ਕੋਲੇ ਕੋਈ ਬੂੰਦ ਪਾਣੀ ਵਾਧੂ ਨਹੀਂ ਆ, ਮਤਲਬ ਕਿ ਉਹਨਾਂ ਦਾ ਜਿਹੜਾ 72% ਪਾਣੀ ਦੂਜੀਆਂ ਸਟੇਟਾਂ ਨੂੰ ਬਾਹਰ ਜਾ ਰਿਹਾ, ਮਤਲਬ ਕਿ ਉਹ ਵਾਧੂ ਸੀਗਾ। ਬਣਦਾ ਤਾਂ ਇਹ ਸੀ ਵੀ ਜਿਹੜਾ ਪਾਣੀ ਬਾਹਰ ਜਾ ਰਿਹਾ ਦਰਿਆਈ ਪਾਣੀ ਪੰਜਾਬ ਦੇ ਲੋਕਾਂ ਦਾ ਥੱਲੇ ਧਰਤੀ ਵਾਲਾ ਪਾਣੀ ਜਿਹੜਾ ਡੂੰਘਾ ਜਾ ਰਿਹਾ, ਉਹ ਪਾਣੀ ਰੋਕਣ ਵਾਸਤੇ ਉਹਨੂੰ ਕੋਈ ਆਪਦਾ ਸਟੈਂਡ ਲੈਣਾ ਚਾਹੀਦਾ ਸੀ। ਉਹਨੇ ਅਜੇ ਤੱਕ ਵਿਧਾਨ ਸਭਾ ਦੇ ਮਤਾਂ ਦੇ ਪਤਾ ਨਹੀਂ ਪਾਇਆ ਵਿੱਚ ਵੀ ਜਿਹੜਾ ਡੈਮ ਖੋਇਆ ਗਿਆ ਸਾਠੋ ਭਾਖੜਾ ਡੈਮ, ਉਹਦੇ ਉੱਪਰ ਕੋਈ ਸਟੈਂਡ ਨਹੀਂ ਲਿਆ ਗਿਆ। ਪਹਿਲੀਆਂ ਸਰਕਾਰਾਂ ਵਾਂਗੂ ਜਿਹੜੀ ਆਮ ਆਦਮੀ ਸਰਕਾਰ ਆ ਉਹਨਾਂ ਦੇ ਰਵੱਈਏ ਦੇ ਨਾਲ ਤੇ ਕੇਂਦਰ ਸਰਕਾਰ ਦੇ ਨਾਲ ਜਿਹੜੀ ਬੀਜੇਪੀ ਉਹਦੇ ਨਾਲ ਰਲ ਕੇ ਚੱਲ ਰਹੀ।